देखनिया चाहिदियां ना तुहानू नॉलेज साडी वधदी आ ना तुसीं सपोर्ट करदे आ। आ देखो असीं मोर्चे ते जाणे आ सिखां दा ते आपां तुहानू दिखाउणी सपोर्ट करनी चाहिदी आ। हुण असीं आए आ इहदी जरूरत सोचिआ ਤਾਂ ਕਾਹਤੇ ਨਹੀਂ ਅਸੀਂ ਸਪੋਰਟ ਕਰਨ ਜਾਈਏ ਤੇ ਦੇਖੀਏ ਕੀ ਹੁੰਦਾ ਹੈ ਕਿੱਦਾਂ ਦੇ ਹਾਲਾਤ ਆ। ਹਾਂਜੀ ਹਾਂਜੀ ਆਪਣੀ ਕਿਹੜਾ ਬੰਦਾ ਕਿਹੜਾ ਦੇਸ਼ ਆਪਣੀ ਗੱਲ ਨੂੰ ਸੁਣੇਗਾ ਵਜਾ ਪਰਲਾ ਗੁੱਡੀ ਪੁੱਛਣ। ਹਾਂਜੀ ਬਿਲਕੁਲ ਜਿਹੜਾ ਇਹ ਦੇਸ਼ ਸਾਡੇ ਗੁਰੂਆਂ ਨੇ ਪੁੱਤਰ ਕਿਸੇ ਨੂੰ ਦਿੱਤਾ ਨਹੀਂ। ਨਮੂਨਾ ਦੇ ਨਮੂਨਾ ਲਿਖਿਆ ਅੱਜ ਸਿੱਖ ਹੀ ਸਿੱਖ ਨੇ। ਹਾਂਜੀ ਇਹ ਦੂਰੀ ਸਾਡੇ ਵਿੱਚ ਕਿਉਂ ਪਾਉਣ ਦੇ ਜਵਾਬ ਦਿਓ ਮੈਨੂੰ ਇੰਨਾ ਪਰਿਵਾਰ ਖੜੇ ਆ जे तुसी अपनी पंजाब नूं अपने मां प्यो नूं भुलजो गुरु गोबिंद सिंह ने तुहानू बंदे जिन्नी ताकत जे आपां इन्हां दे अगे बोलन जोगे नहीं रहे अपने गुरु नूं तां इत्थे आउण दी लोड़ पई है नहीं आ जवान साडे ने जे इन्हां नूं पता ही नहीं साडी मां कड़ी साडा प्यो कड़ा साडी भैण कड़ी इहदे अंग्रेजां नाल टकरा गया। अज तुहानूं पंजाब दी होंद वास्ते इह गुरु इक मुट करदा है। हांजी क्यों जो किसी बंदे दे अंदर बल ना रहे फिर धर्म अगे आ जेड़ा सारा जगत है सारा जगत ही लालच डुब गया। एक नहीं दो नहीं चार एक सौ एक धर्म बन गया पंजाबी नूं बिलकुल मुढ़ खत्म कर दे। आ साडे बच्चों दियां गड्डियां पंजाब जा के अंग्रेजी जवानी ओ की कमाई कर मिले साडे जो देश दायरे तो बाहर निकल गया फिर छो बाहर मां वज गई गोली वज गई है मां वज गई इधर तुसी आओ उन्हें छड़ दो मतलब अपने बरकरार रखो पंजाब तुहाडे लीडर दे सारा जोर ला लिया हुण तुहाडे गुरु दा जोर लगना चाहोगे देखो कि कौमी इंसाफ मोर्चा गोपी दे पाना बनन लगे पग पग बनन लगे गोपी दे ਹੁਣ ਅਸੀਂ ਸਾਰਿਆਂ ਨੇ ਸਿਰ ਢੱਕ ਲਿਆ ਹੁਣ ਆਪਾਂ ਮਹਾਰਾਜ ਦੀ ਹਜ਼ੂਰੀ ਵਿੱਚ ਜਾਣ ਲੱਗੇ ਹਾਂ। ਪਹਿਲਾਂ ਆਪਾਂ ਦੇਖੋ ਆਹ ਧਰਨਾ ਲਿਖਾ ਆ
सारे ने आज झंडे लाए आ इतने छोटे छोटे तुम देखते भी होने देखो बहुत दुनिया आई है सपोर्ट करने सानू भी असं भी पहली बार यह देखा आ सानू भी पता लगता कि साढ़े देश में होंदा आ कि होया भी है तो इतने आके साड़ियाँ अखा ही खुल गई कि होंदा भी आ जो आप इतने इंग्लैंड बह के अपन नहीं पता कि सिखा दे हालात आ तो हम अपन पता भी लगता कि होंदा आ गुरचरण सिंह जी नूं कि वो साढ़े कोल विशेष तौर पर पहुँचे ने बीबी राजिंदर कौर जी जिहड़े नकोत्र गोलीकांड दे विच शहीद भाई झलवण सिंह जी दे भैन जी ने वह स्टेज पर आउण सो बापू गुरचरण सिंह जी नूं बेनती है उन्हां वल्लों कौमी इंसाफ मोर्चे वल्लों बोले सो निहाल सो हुण भैन जी वालों सिख संगत दे नाल विचारां दी जिहड़ी सांझ है गुरु ग्रंथ साहिब जी दी महाराज दी हजूरी दे विच बैठी हुई सासन विच जी वाहिगुरु जी का खालसा वाहिगुरु जी की फतेह खालसा जी अज आपां इत्थे अपने हक्कां वास्ते एकत्र होए हां ना कि असीं कोई भीख मंगण वास्ते आए हां खालसा जी आपां नूं पता ही है कि साडे योधिआं ने जिहड़ियां कुरबानियां कीतियां उहनां ने जे साडे वास्ते कुरबानियां कीतियां पर जे इहनां दीआं नज़रां विच उह दोषी सी उह अपनीआं सज़ा पूरीआं कर चुके हैं अज उहनां दा हक बणदा है कि उन्होंने उन्होंने रिहाइया दिखाई जा
ਹੋਰ ਖਾਲਸਾ ਜੀ ਜਿਹੜੀ ਸਾਡੀ ਅਸੀਂ ਜੇ ਕਹੀਏ ਕੋਈ ਅੱਜ ਕੋਈ ਸਾਡੇ ਨਾਲ ਨਵੀਂ ਗੱਲ ਤਾਂ ਹੋਈ ਨਹੀਂ ਗੀ ਕਿਉਂਕਿ ਸਾਡੀ ਤੇ ਸਿੱਖ ਸੰਗਤਾਂ ਤੇ ਸਿੱਖ ਕੌਮ ਤੇ ਜਿਹੜੇ ਜਨਮ ਆ ਇਹ ਸ਼ੁਰੂ ਤੋਂ ਹੀ ਹੁੰਦੇ ਹੀ ਆ ਰਹੇ ਆ ਜਦੋਂ ਤੋਂ ਸਾਡੇ ਸਿੱਖ ਧਰਮ ਦੀ ਹੋਂਦ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਰੱਖੀ ਹੈ ਉਦੋਂ ਤੋਂ ਹੀ ਅਸੀਂ ਇਹਨਾਂ ਦੀਆਂ ਦੁਸ਼ਟਾਂ ਦੀਆਂ ਅੱਖਾਂ ਵਿੱਚ ਰੜਕਣ ਲੱਗ ਪਏ ਸੀ ਖਾਲਸਾ ਜੀ ਇਸੇ ਤਰ੍ਹਾਂ ਖਾਸ ਕਰਕੇ ਅਸੀਂ ਅਕਾਲੀ ਸਰਕਾਰ ਉਹ ਬਚਾ ਕੇ ਸਿੱਖ ਸੰਗਤ ਇਸੇ ਤਰ੍ਹਾਂ ਹਜੂਰ ਪਿੰਡਾਂ ਦੇ ਵਿੱਚੋਂ ਇਕੱਠਾ ਹੋ ਕੇ ਸੰਗਤਾਂ ਜਦੋਂ ਗਈਆਂ ਇਸ ਗੰਦੀ ਸਰਕਾਰ ਨੇ ਇਸ ਅਖੌਤੀ ਪੰਥਕ ਸਰਕਾਰ ਨੇ ਉਹਨਾਂ ਨੂੰ ਕਿਹਾ ਬਾਬਾ ਜਗਿੰਦਰ ਸਿੰਘ ਜੀ ਵੀ ਉਸ ਟਾਈਮ ਆ ਗਏ ਆਮ ਲੋਕ ਸਭ ਇਕੱਠੇ ਹੋ ਗਏ ਸੀ ਕਿ ਜਦੋਂ ਪੰਜਾਂ ਪਿਆਰਾਂ ਦੀ ਅਗਵਾਈ ਦੇ ਵਿੱਚ ਜਦੋਂ ਸਿੱਖ ਪੰਥ ਉਹਨਾਂ ਨੇ ਅੰਦਰ ਕਰਫਿਊ ਲਾ ਦਿੱਤਾ ਜੇ ਜ਼ਿਆਦਾ ਕਹਿਣ 'ਤੇ ਕਹਿੰਦਾ ਠੀਕ ਹੈ ਸਾਡੀਆਂ ਵੀੜਾਂ ਮਹਾਰਾਜ ਦੀਆਂ ਅੰਦਰ ਸੁਲਗਦੀਆਂ ਪਈਆਂ ਅਸੀਂ ਸੰਭਾਲਣ ਜਾਣਾ ਹੈ ਇਹਨਾਂ ਨੇ ਜਦੋਂ ਸਿੱਖ ਸੰਗਤਾਂ ਪੰਜਾਂ ਪਿਆਰਿਆਂ ਦੇ ਅਗਵਾਈ ਵਿੱਚ ਚੱਲਿਆ ਤਾਂ ਉਸ ਟਾਈਮ ਸੀ ਆਰ ਪੀ ਆਮ ਹੀ ਸੀ ਅਤੇ ਇਸ ਸੀ ਆਰ ਪੀ ਨੇ ਅਤੇ ਪੰਜਾਬ ਪੁਲਿਸ ਨੇ ਅੰਧਾ ਧੁੰਦ ਉਹਨਾਂ ਪੰਜਾਂ ਪਿਆਰਿਆਂ 'ਤੇ ਗੋਲੀ ਚਲਾ ਦਿੱਤੀ ਜਿਹਦੇ ਵਿੱਚ ਚਾਰ ਸਿੰਘ ਸ਼ਹੀਦ ਹੋ ਗਏ ਕਿਉਂਕਿ ਜਦੋਂ ਗੋਲੀ ਚੱਲੀ ਤਾਂ ਭਗਦੜ ਪੈ ਗਈ ਫਿਰ ਇਸ ਸਰਕਾਰ ਨੇ ਘੋੜਿਆਂ ਦੀ ਪੁਲਿਸ ਮੰਗਾ ਕੇ ਭੱਜੇ ਜਾਂਦੇ ਸਿੱਖਾਂ 'ਤੇ ਅੱਤਿਆਚਾਰ ਕੀਤਾ ਜਿਹਦੇ ਵਿੱਚ 21 ਦੇ ਲਗਭਗ ਸਿੱਖ ਨੌਜਵਾਨ ਜ਼ਖਮੀ ਹੋਏ ਚਾਰ ਸਿੰਘ ਸ਼ਹੀਦ ਹੋ ਗਏ ਫਿਰ ਇਹਨਾਂ ਨੇ ਇੱਥੋਂ ਤਿੱਕਰ ਵੀ ਜਦੋਂ ਭੱਜ ਵੀ ਗਏ ਜਾ ਕੇ ਡੰਗਰਾਂ ਦਾ ਸਹਾਰਾ ਲੈ ਕੇ ਬੈਠ ਗਏ ਇਹਨਾਂ ਨੇ ਡੰਗਰ ਵੀ ਨਹੀਂ ਬਖਸ਼ੇ ਸੀ ਅਤੇ ਇਹਨੇ ਡੰਗਰ ਵੀ ਮਾਰ ਦਿੱਤੇ ਉੱਥੇ ਬੈਠਿਆਂ ਬਿਠਾਉਂਦੇ ਦੂਜੇ ਦਿਨ ਫਿਰ ਸਾਡੇ ਪਰਿਵਾਰ ਵੀ ਸਾਰੇ ਜਾ ਚਲੇ ਗਏ ਫਿਰ ਉਸ ਟਾਈਮ ਏ ਡੀ ਸਾਹਿਬ ਸੀਗੇ ਦਰਬਾਰਾ ਗੁਰੂ ਸੀਗੇ ਕਮਿਸ਼ਨਰ ਸੀ ਉਸ ਟਾਈਮ ਉਹਨਾਂ ਨੇ ਫਿਰ ਆਰਡਰ ਕਰਕੇ ਕਿ ਰਾਤੋਂ ਰਾਤ ਇਹਨਾਂ ਦੀਆਂ ਪੋਸਟ ਰਾਤ ਨੂੰ 12 ਵਜੇ ਪੋਸਟਮਾਰਟਮ ਕਰ ਦਿੱਤੇ ਗਏ ਇਹਨਾਂ ਦੇ ਪੋਸਟਮਾਰਟਮ ਕਰਨ ਤੋਂ ਬਾਅਦ ਬਰਨਾਲੇ ਦੇ ਨਾਲ ਸੰਪਰਕ ਹੁੰਦਾ ਰਿਹਾ ਸਾਡੇ MLA ਸੀਗੇ ਸਰਦਾਰ ਭੁੱਲ ਗਏ ਮੈਂ ਉਹਨਾਂ ਦਾ ਨਾਂ ਸਾਡੇ ਉੱਥੋਂ ਅਕਾਲੀ ਸਰਕਾਰ ਦੇ ਸੀਗੇ ਹਾਂਜੀ ਬਰਨਾਲਾ ਸਾਹਿਬ ਸੀਗੇ ਉਹਨਾਂ ਨੇ ਜਦੋਂ ਉੱਥੇ ਉਹਨਾਂ ਨਾਲ ਗੱਲਬਾਤ ਕੀਤੀ ਬਰਨਾਲੇ ਨੇ ਬਰਨਾਲਾ ਸਰਕਾਰ ਨੇ ਉਹਨਾਂ ਨੂੰ ਤਾਂ ਬਰਨਾਲੇ ਨੇ ਕਹਿ ਦਿੱਤਾ ਕਿ ਤੁਹਾਨੂੰ ਸਵੇਰੇ ਲਾਸ਼ਾਂ ਮਿਲ ਜਾਣਗੀਆਂ ਉੱਧਰ ਉਹਨਾਂ ਨੂੰ ਕਹਿਤਾ ਵੀ ਲਾਸ਼ਾਂ ਇਹਨਾਂ ਨੂੰ ਦੇਣੀਆਂ ਨੇ ਤਾਂ ਖਾਲੜੀਆਂ ਵੀ ਨਹੀਂ ਜਾਂ ਸਾਡਾ ਪਰਿਵਾਰ ਬਾਹਰ ਬੈਠਾ ਆ ਪੋਸਟਮਾਨ ਨੂੰ ਕਹਿੰਦੇ ਜਾਓ ਤੁਸੀਂ ਥਾਣਿਓਂ ਲਿਖਾ ਲਿਓ ਜਾਂ ਉਸ ਤੋਂ ਬਾਅਦ ਸਾਡਾ ਪਰਿਵਾਰ ਕੁਛ ਮੈਂਬਰ ਲਿਖਾਉਣ ਚਲੇ ਗਏ ਇਹਨਾਂ ਨੇ ਸਾਡੇ ਦੇਖਦੇ ਆ ਕਿਉਂ ਉਦੋਂ ਅਸੀਂ ਤਾਂ ਚਲੋ ਕਰ ਸੀ ਤਾਂ ਅਸੀਂ ਸਹੀ ਵੀ ਛੋਟੇ ਸੀ ਉਸ ਟਾਈਮ ਸਾਡੇ ਮੰਮੀ ਡੈਡੀ ਸਾਡੇ ਵਾਰਸ ਬਾਹਰ ਬੈਠੇ ਆ ਹੋਸਪਿਟਲ ਦੇ ਇਹਨਾਂ ਨੇ ਉਹਨਾਂ ਨੂੰ ਦੇਖਦਿਆਂ ਲਾਸ਼ਾਂ ਧੂ ਕੇ ਟੈਂਪੂ ਵਿੱਚ ਸੁੱਟ ਕੇ ਸਿਵਿਆਂ ਨੂੰ ਇਹ ਲੈ ਗਏ ਅਤੇ ਮਗਰ ਇਹਨਾਂ ਨੇ ਉਹਨਾਂ ਨੂੰ ਰੋਕ ਲਿਆ ਉਹ ਭੱਜਦੇ ਆ ਮਗਰ ਇਹਨਾਂ ਨੂੰ ਭੱਜਦਿਆਂ ਨੂੰ ਵੀ ਉਹਨਾਂ ਨੇ ਪੁਲਿਸ ਨੇ ਰੋਕ ਲਿਆ ਇੱਧਰ ਉੱਧਰ ਹੋ ਕੇ ਜਦ ਤੱਕ ਸਾਡੇ ਪਰਿਵਾਰ ਸਿਵਿਆਂ ਵਿੱਚ ਪਹੁੰਚੇ ਉਦੋਂ ਤੱਕ ਇਸ ਗੰਦੀ ਸਰਕਾਰ ਦੇ ਟੁੱਕੜ ਵੋਚਾਂ ਨੇ ਮਿੱਟੀ ਦਾ ਤੇਲ ਪਾ ਕੇ ਚਾਰ ਸਿੰਘਾਂ ਨੂੰ ਅੱਗ ਲਾ ਦਿੱਤੀ ਜਦੋਂ ਤੱਕ ਸਾਡਾ ਪਰਿਵਾਰ ਪਹੁੰਚਿਆ ਉਸ ਟਾਈਮ ਤਾਂ ਉੱਥੇ ਭਾਂਬੜ ਮੱਚ ਗਏ ਅੱਜ ਕਰੋ ਦੀ ਨੀਤੀ ਨੂੰ ਬੜਾਵਾ ਨਾ ਦੇ ਗਈ ਆਪਾਂ ਅਸੀਂ ਆ ਕੇ ਮੈਨੂੰ 5 ਦਿਨ ਹੋ ਕੇ ਬੈਠੇ ਹਾਂ ਅਸੀਂ ਕਿਉਂਕਿ ਅਸੀਂ ਨਹੀਂ ਚਾਹੁੰਦੇ ਕਿ ਹੁਣ ਸਾਡੇ ਨਾਲ ਅੱਗੇ ਤੋਂ ਅੱਗੇ ਇਸੇ ਤਰ੍ਹਾਂ ਹੀ ਧੱਕੇ ਹੁੰਦੇ ਰਹਿਣ ਸੋ ਇੰਨਾ ਕੁਛ ਕਹਿੰਦੇ ਮੈਂ ਖੇਵਾਂ ਦੀ ਜਾ ਚੁੱਕਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਆ ਜਿਹੜੀ ਸਮਾਪਤੀ ਹੋਵੇਗੀ ਸੋ ਹੁਣ ਬਾਪੂ ਜੀ ਵੱਲੋਂ ਚਾਹ ਕੋਫੀ ਬਣ ਰਹੀ ਆ ਲੋਕਾਂ ਨੂੰ ਸੇਵਾ ਲਾਈ ਆ ਸੇਵਾ ਕਰਨੀ ਚਾਹੀਦੀ ਆ ਸਾਰਾ ਕੁਛ ਸੁਣ ਕੇ ਅੱਖਾਂ 'ਚ ਹੰਝੂ ਹੀ ਭਰ ਆਏ ਤਾਂ ਇੱਦਾਂ ਹੋਏ ਆ ਲੋਕਾਂ ਨਾਲ ਹਾਲਾਤ ਕਿੱਦਾਂ ਦੇ ਸੀਗੇ ਉਸ ਟਾਈਮ ਵਿੱਚ ਹੁਣ ਵੀ ਜਿੱਦਾਂ ਦੇ ਹਾਲਾਤ ਆ